सा बंदे आ तू बंदगी कर जिन्ना चिर तेरे अंदर श्वास चलते ने, जिन्ना चिर तेरे अंदर श्वास चलते ने कर बंदे तू बंदगी, जि चिर घट मैं सा, जिन्ना चिर तेरे घाट अंदर तेरे हिरदे के अंदर श्वास चलते ने उन्ना चिर तक रब जी नू चेते करिया कर। पर साडे धार्मिक लोगों ने प्रचार किया, साडे धार्मिक लोगों ने कहा नहीं तुहानू बंदगी करन दी लोड़ नहीं है, तुहानू रब जी नू चेते करन दी लोड़ नहीं है, तुसी साडे कोल आओ और साडे कोल आण के अपने मन की इच्छा दस दिओ और असी तुहानू उपा दस दिंदे आ, वो उपा कर लो तुहाडे मन की इच्छा पूरी हो जाएगी। की हो रहा है बाणी च लिखे वड्डीए हथ दलाल कै, उस दलाल के हथ वढ़ दिओ जिहड़ा ये फैसला करदा है कि मैं ते तुहाडे विच विचोला बनदा ते तुहाडी गल रब जी दे नाल करा दिंदा आ। विचोले नहीं रखे मेरे मालिक जी ने, सीधा संबंध तुहाडा गुरु नाल जोड़िया, विचोले नूं पासे कढ दिता है। विचोला बहुत ही वार अपनी मर्जी की गल तुहाडे ते भी थोपनी चाहुंदा है और फिर भी साडे बहुते विचोले बन के बैठ गए और उन्होंने दलीलां कढ लईआं। वेखो जी गुरु ग्रंथ साहब जी की बाणी बोलदी नहीं, गल्लां नहीं करदी, साडे नाल गुरु ग्रंथ साहब जी बोलदे नहीं, इस करके सानू विचोला रखण दी लोड़ है। विचोले दी गल सीधी गुरु नाल हो जांदी है, ध्यान विच रखियो। बाणी विचों वाक चेते कराउणे चाहुंना भगत रविदास जी साढ़े सामने वाक रखदे आ, कहिंदे हन गुरदेव पातशाह जी किवें मेरी तेरे नाल बन जाए, किवें तेरे नाल सांझ बन जाए, मैं बड़े लंबे समय तो तेरे तो विछड़िया होया, तेरे नालों नाता टुटा होया, मैनू कृपा करके दसोगे समझाओगे। भगत रविदास जी कहिंदे कि मेरी ते तुहाडी बन क्यों नहीं पा रही, मेरी तुहाडी एक मिकता क्यों नहीं बन पा रही। कारण कौन अबोल, किहड़े कारण करके तुसी मेरे नाल बोलदे नहीं। हुण ध्यान च रखियो साडे सारयां दे वचन वाली बात है, कारण कौन अबोल, किहड़े कारण करके गुरदेव पातशाह जी तुसी साडे नाल बोलदे नहीं। तो हुण गुरदेव पातशाह जी कहिंदे आओ मैं दस दिंदा आ कारण की ने। गुरदेव पातशाह जी ने गुणा की खाण ते असी हाँ औगुणा की खाण, जेता समुंद सागर नीर भरिया ते औगुण हमारे, दया करो किश मेहर उपावो डुब दे पत्थर तारे। गुरदेव पातशाह जी तो पत्थरां नूं तारण वाले ने, हुण किहड़े पत्थर, किहड़े पत्थरां नूं तारदे ने गुरदेव पातशाह जी, जिहड़े सदियां तो जवान नाल चंगा बोलना नहीं सी जाणदे, जिहड़े सदियां तो अखां दे राही चंगा वेखणा नहीं सी जाणदे, जिहड़े सदियां तो कन्नां दे राही चंगा सुनना नहीं सी जाणदे, जिहड़े सदियां तो इन्हां पैरां दे राही चंगा तुरन वाले बन्ने नूं पैर पुटणा नहीं सी जाणदे, जरूर तुरदे सन इन्हां पैरां दे नाल सिर्फ अपने मन की इच्छा नूं पूरी करन लई, गुरु सुभा नूं पूरा करन दे लई नहीं, मन की इच्छा नूं। कारण कवन अबोल, किहड़े कारण करके गुरदेव पातशाह जी तुसी मेरे नाल नहीं बोलते। तो आ कारण ने साडे अंदर झूठ, साडे अंदर कूड़, साडे अंदर मन मर्जी का ख्याल, साडे अंदर गुरु ग्रंथ साहब पातशाह जी की बाणी नूं ना समझण वाली लगातार। तुसी 550 साल तो गुरु ग्रंथ साहब जी नूं सीस चुकाउंदे हो, पगां वाले हो। एक बिनय है आप जी के चरणों के अंदर, अपने घर के अंदर जाके ना, अपने घर के अंदर जाके जिन्हों के घर है मुबारकबाद है, अपने घर नितनेम के स्टीक लभ्यो लभदे ने, बहुत घट घर ने। गुरु ग्रंथ साहब जी के दर्पण जिन्हों च गुरु ग्रंथ साहब जी की समुची विचार है और तुहाडे पुरखियां का सांभिया होया खजाना है, ये की साडे घर नज़र आउंदा है? बिल्कुल नहीं, साडे घरां चों लभदा नहीं है। बहाना पता की हुंदा है? वेखो जी घर विच सफाई नहीं रहिंदी, गुटका बाणी दी सेंची हुण तां कई वार इहो जिहां वी आले दुआले विचों सानूं पता लगदा है प्रचारक होण दे नाते भी जिन्हां ने घर विच कोई गुटका कोई पोथी पुराने समें तों रखिआ सी, दादे पड़दादा जी होणी पढ़दे हुंदे सी, अगे जनरेशन आ गई पुत पोतरे वो एडवांस हो गए पढ़े लिखे वर्ग नाल संबंधित हो गए, अज दे नाल उन्हां ने अपने घर पुराणी पई हुई पोथी वेखी ते उस पुराणी पोथी नूं घरों चुकिया
ਤੇ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਬੇਨਤੀ ਕੀਤੀ ਵੀ ਇਹ ਪੋਥੀ ਰੱਖ ਲਓ, ਸਾਡੇ ਦਾਦਾ ਜੀ ਪੜ੍ਹਦੇ ਹੁੰਦੇ ਸੀ, ਹੁਣ ਸਾਡੇ ਕੰਮ ਦੀ ਨਹੀਂ ਹੈ। ਕਮਾਲ ਹੋ ਗਈ, ਦਾਦਾ ਜੀ ਪੜ੍ਹਦੇ ਹੁੰਦੇ ਸੀ, ਹੁਣ ਸਾਡੇ ਕੰਮ ਦੀ ਨਹੀਂ ਹੈ। ਇਹਦਾ ਮਤਲਬ ਹੈ ਦਾਦਾ ਜੀ ਨੇ ਤੇ ਬਾਣੀ ਦੇ ਨਾਲ ਨਾਤਾ ਜੋੜਿਆ ਹੋਇਆ ਸੀ, ਪੁੱਤ ਪੋਤਰਿਆਂ ਦਾ ਨਾਤਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਟੁੱਟ ਗਿਆ। ਤਾਂ ਹੀ ਤੇ ਅੱਜ ਸਾਡੇ ਘਰਾਂ ਦੇ ਵਿੱਚ ਸਮੱਸਿਆਵਾਂ ਨੇ ਲਗਾਤਾਰ। ਤਾਂ ਹੀ ਤੇ ਸਾਡੇ ਘਰ ਦੇ ਬਹੁਤੇ ਕਾਰਜ ਮਨ ਮਰਜ਼ੀ ਦੇ ਨਾਲ ਹੋਣ ਕਰਕੇ ਸਵਰਦੇ ਨਹੀਂ ਹਨ। ਬਹੁਤੇ ਕਾਰਜਾਂ ਦੇ ਵਿੱਚ ਆਪਣੀ ਮਨ ਮਰਜ਼ੀ ਚੱਲਦੀ ਹੈ। ਅੱਜ ਦਾ ਜਿਹੜਾ ਪਾਵਨ ਪਵਿੱਤਰ ਵਿਚਾਰ ਹੈ, ਇਹਦੇ ਅੰਦਰ ਵੀ ਗੁਰਦੇਵ ਪਾਤਸ਼ਾਹ ਜੀ ਨੇ ਕੁਝ ਐਸੇ ਕਾਰਜ ਸਫਲੇ ਕਰਨ ਦੀ ਬਾਤ ਕੀਤੀ ਹੈ। ਪਾਗਾਂ ਵਾਲਿਓ, ਆਪਣੇ ਆਲੇ ਦੁਆਲੇ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝਦਿਆਂ ਤੁਹਾਡਾ ਫਰਜ਼ ਬਣਦਾ ਹੈ। ਮੈਂ ਤਾਂ ਜ਼ਿਕਰ ਕਰਦਾ ਹੁੰਦਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਕੋਲ ਨਾ ਮੀਡੀਆ ਹੈ, ਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਕੋਲ ਅੱਜ ਇੰਨੀ ਆਲੇ ਦੁਆਲੇ ਵਿੱਚੋਂ ਸੰਗਤਾਂ ਦਾ ਸਾਥ ਹੈ, ਪਰ ਗੁਰੂ ਸਾਹਿਬ ਜੀ ਨੇ ਕਿੱਥੋਂ ਕਿੱਥੋਂ ਤੱਕ ਗੁਰੂ ਸਾਹਿਬ ਜੀ ਦਾ ਸੁਨੇਹਾ ਪਹੁੰਚਾਇਆ ਕਦੀ ਮਹਿਸੂਸ ਕੀਤਾ? ਕਦੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਗਨਨਾਥਪੁਰੀ ਜਾ ਸਜਦੇ ਹਨ, ਉਹਨਾਂ ਵੀਰਾਂ ਨੂੰ ਜਾ ਸਮਝਾਉਂਦੇ ਹਨ, ਔਰ ਉਹ ਵੀਰ ਹੱਥ ਜੋੜ ਕੇ ਕਬੂਲ ਕਰ ਲੈਂਦੇ ਨੇ, ਬਾਬਾ ਨਾਨਕ ਜੀ ਤੇਰੇ ਤੋਂ ਪਹਿਲਾਂ ਕਿਸੇ ਨੇ ਸਮਝਾਇਆ ਨਹੀਂ। ਪੱਥਰਾਂ ਦੀਆਂ ਮੂਰਤੀਆਂ ਦੇ ਅੱਗੇ ਸੀ ਝੁਕਾ ਝੁਕਾ ਕੇ ਹਜ਼ਾਰਾਂ ਸਾਲਾਂ ਤੋਂ ਅਸੀਂ ਖੁਦ ਪੱਥਰ ਬਣ ਚੁੱਕੇ ਸੀ। ਸਾਨੂੰ ਨਹੀਂ ਸੀ ਪਤਾ ਮਨੁੱਖ ਦਾ ਕਰਮ ਕੀ ਹੁੰਦਾ ਹੈ, ਮਨੁੱਖ ਦੇ ਸੁਭਾਅ ਵਿੱਚ ਕੀ ਚੇਂਜ ਹੁੰਦੀ ਹੈ, ਮਨੁੱਖ ਦੀਆਂ ਜ਼ਿੰਮੇਵਾਰੀਆਂ ਕੀ ਬਣਦੀਆਂ ਹਨ। ਹੁਣ ਦੱਸਿਆ, ਅੱਜ ਤੋਂ ਬਾਅਦ ਇਸ ਗੱਲ ਨੂੰ ਲਾਗੂ ਕਰਾਂਗੇ। ਪਾਗਾਂ ਵਾਲਿਓ, ਕਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਅਧਿਐਨ ਆਪ ਕਰਕੇ ਵੇਖੋ, ਪਰ ਅਸੀਂ ਆਪ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਵੀ ਠੀਕ ਹੈ, ਬਾਣੀ ਮਹਾਨ ਹੈ, ਪੜ੍ਹੀ ਜਾ ਸਕਦੀ ਹੈ, ਸੁਣੀ ਜਾ ਸਕਦੀ ਹੈ, ਪਰ ਜ਼ਰੂਰੀ ਥੋੜ੍ਹੀ ਆਪ ਪੜ੍ਹਨੀ ਹੈ। ਪੜ੍ਹਾ ਲਓ ਕਿਸੇ ਤੋਂ, ਕਿਸੇ ਤੋਂ ਪੜ੍ਹਾ ਕੇ ਕੰਮ ਚੱਲ ਜਾਂਦਾ, ਕੀ ਲੋੜ ਹੈ ਆਪ ਸਮਝਣ ਦੀ, ਆਪ ਵਾਚਣ ਦੀ? ਆਪਣੇ ਘਰਾਂ ਵਿੱਚ ਵਾਚਣ ਲਈ ਅਸੀਂ ਤਿਆਰ ਹੀ ਨਹੀਂ ਹੋ ਸਕੇ। ਅੱਜ ਸਾਡੇ ਬੱਚੇ ਛੋਟੇ ਛੋਟੇ, ਜਦੋਂ 2.5 ਸਾਲ ਦਾ ਬੱਚਾ ਹੁੰਦਾ ਹੈ ਤਾਂ ਮਾਪਿਆਂ ਨੂੰ ਫਿਕਰ ਪੈ ਜਾਂਦਾ ਹੈ ਵੀ ਇਹਨੂੰ ਕਿਸੇ ਚੰਗੇ ਸਕੂਲ ਵਿੱਚ ਪੜ੍ਹਨੇ ਪਾਉਣਾ ਚਾਹੀਦਾ, ਇਹਦੀ ਪੜ੍ਹਾਈ ਦਾ, ਇਹਦੀ ਐਜੂਕੇਸ਼ਨ ਦਾ ਧਿਆਨ ਰੱਖਣਾ ਚਾਹੀਦਾ। ਰੱਖੋ, ਕੋਈ ਗੱਲ ਨਹੀਂ, ਚੰਗੀ ਬਾਤ ਹੈ, ਪਰ ਮੈਨੂੰ ਇੰਨਾ ਕੁ ਜ਼ਰੂਰ ਦੱਸ ਦਿਓ, ਜੇ 2.5 ਸਾਲ ਦੇ ਬੱਚੇ ਨੂੰ ਦੁਨਿਆਵੀ ਐਜੂਕੇਸ਼ਨ ਲਈ ਤੁਸੀਂ ਇੰਨੇ ਸੁਚੇਤ ਹੋ, ਤਾਂ ਆਪਣੇ ਘਰ 18-18, 20-20 ਸਾਲ ਦੇ ਬੱਚੇ ਬੱਚੀਆਂ ਦੇ ਕੋਲ ਗੁਰੂ ਗ੍ਰੰਥ ਸਾਹਿਬ ਵਾਲੀ ਐਜੂਕੇਸ਼ਨ ਨਹੀਂ ਹੈ, ਕੀ ਚਿੰਤਤ ਹੋਵੋਗੇ? ਕਦੀ ਕਦੀ ਫਿਕਰਮੰਦ ਹੋਵੋਗੇ? ਕਦੀ ਤੁਹਾਨੂੰ ਇਹ ਗੱਲ ਚੇਤੇ ਵਿੱਚ ਆਏਗੀ ਕਿ ਸਾਡੇ ਵੱਡ ਵਡੇਰਿਆਂ ਦਾ ਇਤਿਹਾਸ ਤਾਂ ਸਾਡੀ ਔਲਾਦ ਨੇ ਪੜ੍ਹਿਆ ਹੀ ਨਹੀਂ, ਸਮਝਿਆ ਹੀ ਨਹੀਂ ਹੈ? ਮਈ ਜੂਨ ਦੇ ਮਹੀਨਿਆਂ ਦੇ ਅੰਦਰ ਅਸੀਂ ਪੰਜਾਬ ਦੇ ਵਿੱਚ ਤਕਰੀਬਨ ਵੱਖ ਵੱਖ ਪਿੰਡਾਂ ਵਿੱਚ ਜਾ ਕੇ ਬੱਚਿਆਂ ਦੇ ਗੁਰਮਤਿ ਟ੍ਰੇਨਿੰਗ ਕੈਂਪ ਲਗਾਈਦੇ ਹਨ। ਉਹਨਾਂ ਕੈਂਪਾਂ ਦੌਰਾਨ ਮੈਂ ਪਤਾ ਨਹੀਂ ਕਿੰਨੀਆਂ ਕਥਾਵਾਂ 'ਤੇ ਬੱਚਿਆਂ ਨੂੰ ਸਵਾਲ ਕੀਤਾ, ਬੱਚਿਓ ਸਿੱਖ ਇਤਿਹਾਸ ਦੇ ਅੰਦਰ ਇੱਕ ਮਹਾਨ ਘਟਨਾ ਹੈ ਜਿੱਥੇ ਜੰਡ ਦੇ ਨਾਲ ਬੰਨ੍ਹ ਕੇ ਇੱਕ ਸਿੱਖ ਵੀਰ ਨੂੰ ਸਾੜਿਆ ਗਿਆ ਸੀ। ਜੰਡ ਦੇ ਨਾਲ ਬੰਨ੍ਹ ਕੇ ਇੱਕ ਸਿੱਖ ਭਰਾ ਨੂੰ ਸਾੜਿਆ ਗਿਆ ਸੀ, ਉਹਦਾ ਨਾਮ ਯਾਦ ਹੈ? ਤਾਂ ਬਹੁਤਿਆਂ ਥਾਵਾਂ 'ਤੇ ਕਾਲਜਾਂ ਯੂਨੀਵਰਸਿਟੀਆਂ 'ਚ ਪੜ੍ਹਨ ਵਾਲੇ ਬੱਚੇ ਕਹਿੰਦੇ ਸੀ, ਵੀਰ ਜੀ ਤੁਸੀਂ ਕੁਐਸਚਨ ਰੋਂਗ ਕਰ ਰਹੇ ਹੋ, ਜੰਡ ਨਾਲ ਬੰਨ ਕੇ ਸਾੜਿਆ ਨਹੀਂ ਸੀ ਗਿਆ, ਜੰਡ ਥੱਲੇ ਵੱਢਿਆ ਗਿਆ ਸੀ। ਮੈਂ ਹੈਰਾਨ ਹੋਇਆ, ਵਾਹ, ਇਹ ਮੇਰੀ ਪੰਜਾਬ ਦੀ ਜਨਰੇਸ਼ਨ ਹੈ ਜਿਹਨੇ ਆਉਣ ਵਾਲੇ ਸਮੇਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਅਗਵਾਈ ਹੇਠ ਚੱਲਣਾ ਸੀ। ਬਹੁਤਿਆਂ ਥਾਵਾਂ 'ਤੇ ਵੀਰ ਭੈਣਾਂ ਵੱਲੋਂ ਕਿਤੇ ਵੀ ਕੋਈ ਜਵਾਬ ਰਾਈਟ ਨਹੀਂ ਸੀ ਦਿੰਦਾ, ਬਹੁਤੇ ਥਾਵਾਂ 'ਤੇ ਇਹ ਕਿਹਾ ਜਾਂਦਾ ਸੀ ਨਹੀਂ ਜੀ ਇੰਝ ਨਹੀਂ ਹੈ, ਜੰਡ ਥੱਲੇ ਬੰਨ੍ਹ ਕੇ ਨਹੀਂ ਸਾੜਿਆ ਗਿਆ, ਕਿਉਂਕਿ ਲਛਮਣ ਸਿੰਘ ਧੀਰੋਵਾਲ ਦਾ ਤਾਂ ਨਾਮ ਹੀ ਭੁੱਲ ਗਿਆ, ਸਾਨੂੰ ਚੇਤੇ ਵਿੱਚ ਹੀ ਨਹੀਂ ਰਹਿ ਗਿਆ ਕੌਣ ਸੀ ਉਹ, ਕਿਉਂ ਉਹਨੇ ਏਡੀ ਵੱਡੀ ਕੁਰਬਾਨੀ ਕੀਤੀ, ਕਿਉਂ ਉਹਨੂੰ ਏਡੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ? ਕਦੀ ਅੰਦਾਜ਼ਾ ਲਾ ਕੇ ਵੇਖਿਆ? ਨਹੀਂ, ਅਸੀਂ ਸਮਝਦੇ ਹਾਂ ਵੀ ਸ਼ਾਇਦ ਗੁਰੂ ਦੁਆਰੇ ਜਾ ਕੇ ਸੀਸ ਝੁਕਾ ਕੇ ਅਸੀਂ ਆਪਣੇ ਆਪ ਨੂੰ ਰੋਜ਼ਾਨਾ ਗੁਰੂ ਨੇ ਚੇਤੇ ਕਰਾਇਆ, ਸੀਸ ਨਿਵਾਏ ਕਿਆ ਥੀ ਹੈ ਜਰਦੈ ਕੁਸੁੱਦੇ ਜਾਹੇ। ਉਹ ਭੱਲਿਆ ਤੇਰਾ ਮੱਥਾ ਟੇਕਣ ਦਾ ਲਾਭ ਤਾਂ ਸਮਝਾ ਦੇ ਮੈਨੂੰ, ਜੇ ਮੱਥਾ ਟੇਕ ਕੇ ਵੀ ਮਰਜ਼ੀ ਆਪਣੀ ਕਰਨੀ ਹੈ ਤੇ ਮੱਥਾ ਕਿਉਂ ਟੇਕੇ? ਤੁਦ ਨੂੰ ਨਿਵਣ, ਤੈਨੂੰ ਨਿਵਣ ਦਾ ਮੀਨਿੰਗ ਹੈ,
मनन तेरा नाओ साच पेट बैसन को थाओ सात संतोख होवे अरदास तां तुद सद बहाल है पास न्योण दा मीनिंग है मनना। नामदेव जी ने एक जगह ते किया केंद्र कई बार ना सप्प नूं तुसीं वेख्या कुंज ला लवे तो बंदे नूं भुलेखा लग जांदा है सप्प ने कुंज ला दित्ती है हुण जहरीला नहीं होना डंग नहीं मारदा होना पर कुंज ला के भी कई बार सप्प उदां ही डंग मारदा है जिवें कुंज लाउण तों पहलां मारदा सी। तां ही ते बापू जी ने बाणी दे अंदर इह वाक चेते करवाए सानूं गरीब निवास सच्चे पातशाह जी कहिंदे सप्प कुंज छोड़ा है बिख नहीं छड़ा है उदक माहे जैसे बाग ध्यान मांडा है काहे को की जय ध्यान जपन्ना जब ते शुद्ध नहीं मन अपना जे मन शुद्ध नहीं है ते ध्यान जपन्ना करन दा नाटक नहीं करना चाहिदा। जे जपन दा जतन करना है तो फिर तेनू अपने अंदरों मन भी शुद्ध कर लेना चाहिदा। विश्वास की हुंदा है विश्वास इनू ही विश्वास कहिंदे ने तुसी सी चुकाया गुरु की गल मन ली हुण दूजा व्यक्ति गुरु घर विच नहीं आया उन्हें तुहाडे वल वेख्या वह कहिंदा जे गुरु घर जाण वाला है सिख एडा महान है इहदा गुरु किड्डा महान होएगा विश्वास बन गया ना तुहाडे वल वेख के जे दूजे का भी। और फिर वेखना घर घर अंदर धर्मसाल वाली गल सची मुची सच साबित हो जाएगी जदों एक एक सिख गुरु की विचार नूं अपनी जिंदगी का आधार बनाएगा। मैं जिक्र कर रहा सी गल्लां करनियां सौखियां होंदियां ने और चलना बड़ा औखा होंदा है। गुरदेव पातशाह जी साबो की तलवंडी धरती ते पहुंचे उत्थों दा डल्ला चौधरी एक अपने आप नूं गुरु दे प्यार दा अखवाउण वाला पता की कहिंदा है गुरदेव पातशाह जी एक बार मैनूं चमकौर दी गढ़ी च याद कर लैंदे तुहानूं जाना तो प्यारे सिख ना वारने पैंदे तुहानूं मुश्किल का सामना ना करना पैंदा तुहानू किसी तरह की मुश्किल विच ना पैना पैंदा। गुरदेव पातशाह जी मुस्कुरा के कहिंदे कोई नहीं डलिया सिख तैयार होना चाहिए वक्त आएगा कि फिर लोड़ पै जाएगी तेनू चेते कर लवेंगे। इन्हें चिर नू लाहौर तो एक सिख प्यार का भिजिया होया बंदूक लैके गुरु चरणा में हाजिर होया। एक बेनती इत्थे होर करदे आ सेवा करन दी जाच भी सीखनी चाहिए है सानू इतिहास पढ़ो अपना तो इतिहास तुहानू दसेगा भी गुरु दी सेवा नू मुख रख के सिखां ने सेवा कीती है ना कि मन दी इच्छा नू मुख रख के सेवा कीती है। अज असी गुरु दी इच्छा नू मुख रख के सेवा नहीं करते असी मन दी इच्छा नू मुख रख के सेवा करते हैं। गुरु नानक साहब जी दे घर ने पहली बार गुरु दी इच्छा नू मुख रख के सेवा करन दी जाच सिखाई और समाज दे विच ओह सेवावां कीतियां गुरु प्यार वालिया ने जिहड़ियां गुरु नू चंगियां लगदियां सन जिहड़ियां गुरु नू पाउंदियां सन। पर हुण हर बंदा सेवा करनी चाहुंदा है पर सेवा पता किहड़ी करनी चाहुंदा है कहिंदा जिहड़ी मैनू चंगी लगदी है जो मैनू पाउंदी है मैं ओह सेवा करनी है। नहीं नहीं कदी गुरु प्रबंध वालिया नू आण के मिलो गुरु प्रबंधकां नू गुरु घर दे प्रबंधकां नाल आण के गल करो भी किहड़ी चीज़ की लोड़ है गुरु घर असीं सेवा करनी चाहुंदे आ। प्रबंधक भी सुचेत ते सियाने बन जाण वो वेखण भी किहड़ी चीज़ चाहीदी है गुरुद्वारे जिहड़ी दी लोड़ है उहदा प्रबंध करके असी आले दुआले दे अंदर जे साडे कोल सारा कुछ गुरधामां लई है तां असी इस वीर दी सेवा ला दईए कि भाई तू अपने इलाके दे विच एक गरीब बच्चे नूं पढ़ाई करा दिया कर मुख तू गुरुद्वारे होर कोई सेवा ना कर। हो सकदा है ना ऐसियां सेवावां भी हो सकदियां हन पर असी गुरु आसे मुताबक नहीं करनिया। बहुत ही वार प्रबंधक जन सियाने नहीं बनते तो बहुत ही वार असी संगत विचों भी आने वाले असी कहने नहीं जी साड़ी श्रद्धा है साड़ी मन की इच्छा है जो साडे मन में आया है असी तो वह सेवा करनी है। नहीं खैर सिख बंदूक लैके हाजिर होया गुरु की मर्जी के मुताबिक सेवा करो विच दुनिया सेव कमाई है तो दरगाह बैसण पाई है कहो नानक बां लुड़ाई है। जे गुरु की मर्जी के मुताबिक सेवा करोगे तो गुरु के दर से प्रवान हो जाओगे पर अज गुरु की मर्जी के मुताबिक सेवा तो नहीं हो रही अज अपनी मर्जी के मुताबिक सेवा हो रही है। गुरु मर्जी के मुताबिक सेवा करन दी जाच भागा वाले सिख लो बंदूक लैके हाजिर होया पता सी गुरु दे सिखां नूं गुरु नूं की चाहिए
ਕਿਤੇ ਸਿੱਖ ਢਾਲ ਲੈ ਕੇ ਹਾਜ਼ਰ ਹੁੰਦੇ ਨੇ, ਕਿਤੇ ਸਿੱਖ ਘੋੜੇ ਲੈ ਕੇ ਹਾਜ਼ਰ ਹੁੰਦੇ ਨੇ, ਕਿਤੇ ਸਿੱਖ ਬੰਦੂਕ ਲੈ ਕੇ ਹਾਜ਼ਰ ਹੋਏ। ਔਰ ਉਹਨੇ ਇੱਕ ਬੇਨਤੀ ਕੀਤੀ, ਮਹਾਰਾਜ ਇਹ ਬੰਦੂਕ ਮੈਂ ਬੜੀ ਰੀਝ ਨਾਲ ਬੜੇ ਪਿਆਰ ਨਾਲ ਤਿਆਰ ਕੀਤੀ ਹੈ ਅਤੇ ਬੇਨਤੀ ਹੈ ਕਿ ਇਹਦਾ ਨਿਸ਼ਾਨਾ ਮੇਰੀਆਂ ਅੱਖਾਂ ਦੇ ਸਾਹਮਣੇ ਪਰਖ ਲਓ ਤਾਂ ਕਿ ਮੈਨੂੰ ਵਿਸ਼ਵਾਸ ਹੋ ਜਾਏ ਵੀ ਬੰਦੂਕ ਮੈਂ ਠੀਕ ਤਿਆਰ ਕੀਤੀ ਹੈ। ਬੇਨਤੀ ਹੈ ਗੁਰਦੇਵ ਪਾਤਸ਼ਾਹ ਜੀ ਦੇ ਲਾਗੇ ਡੱਲਾ ਅਜੇ ਗੱਲੀ ਸਿੱਖ ਬਣ ਕੇ, ਗੱਲੀ ਸਿੱਖ, ਅਸੀਂ ਗੱਲਾਂ ਵਾਲੇ ਸਿੱਖ ਬੜੀ ਛੇਤੀ ਬਣ ਜਾਂਦੇ ਹਾਂ, ਗੱਲੀ ਸਿੱਖ ਬਣ ਕੇ ਹਟਿਆ ਸੀ ਮਹਾਰਾਜ, ਮੈਨੂੰ ਯਾਦ ਕਰ ਲੈਂਦੇ ਤੁਹਾਨੂੰ ਜਾਣਾ ਤੋਂ ਪਿਆਰੇ ਸਿੱਖ ਨਾ ਮਾਰਨੇ ਪੈਂਦੇ। ਗੁਰਦੇਵ ਪਾਤਸ਼ਾਹ ਜੀ ਕਹਿੰਦੇ ਡੱਲਿਆ ਜਾ ਆਪਣੇ ਸਿਪਾਹੀਆਂ 'ਚੋਂ ਇੱਕ ਸਿਪਾਹੀ ਨੂੰ ਆਵਾਜ਼ ਮਾਰ ਕੇ ਲਿਆ। ਆਵਾਜ਼ ਮਾਰਨ ਗਿਆ ਸਿਪਾਹੀ, ਕਹਿੰਦੇ ਮੈਦਾਨੇ ਜੰਗ 'ਚ ਲੜਿਆ ਜਾ ਸਕਦਾ, ਮੈਦਾਨੇ ਜੰਗ 'ਚ ਲੜਿਆ ਜਾ ਸਕਦਾ, ਮੈਦਾਨੇ ਜੰਗ 'ਚ ਲੜਦਿਆਂ ਸ਼ਹਾਦਤ ਦਾ ਜਾਮ ਵੀ ਪੀਤਾ ਜਾ ਸਕਦਾ। ਚੌਧਰੀ ਸਾਹਿਬ ਐਵੇਂ ਬੰਦੂਕ ਦੇ ਸਾਹਮਣੇ ਖਲੋ ਕੇ ਜਾਨ ਦੇਣੀ ਬੜੀ ਔਖੀ ਹੈ, ਸਾਡੇ ਵੱਸ ਦੀ ਗੱਲ ਨਹੀਂ ਹੈ। ਵਾਪਸ ਆ ਗਿਆ, ਨੀਵੀਂ ਪਈ ਹੋਈ ਹੈ। ਗੁਰਦੇਵ ਪਾਤਸ਼ਾਹ ਜੀ ਕਹਿੰਦੇ ਡੱਲਿਆ ਸਿਪਾਹੀ ਨਹੀਂ ਆਏ ਮਹਾਰਾਜ, ਉਹ ਮੰਨਦੇ ਨਹੀਂ, ਉਹ ਕਹਿੰਦੇ ਬੰਦੂਕ ਦੇ ਸਾਹਮਣੇ ਖਲੋ ਕੇ ਜਾਨ ਨਹੀਂ ਦਿੱਤੀ ਜਾਣੀ। ਡੱਲਿਆ ਤੂੰ ਖਲੋ ਜਾ, ਤੇਰੇ 'ਤੇ ਨਿਸ਼ਾਨਾ ਪਰਖ ਲੈਂਦੇ। ਹੁਣ ਸਿੱਖ ਪਤਾ ਕੀ ਕਹਿੰਦਾ, ਮਹਾਰਾਜ ਤੁਹਾਡੇ ਕੋਲ ਇੰਨੇ ਘੋੜੇ ਨੇ, ਇੰਨੀਆਂ ਖੱਚਰਾਂ ਨੇ, ਇੰਨੇ ਜਾਨਵਰ ਨੇ, ਜ਼ਰੂਰ ਬੰਦਾ ਮਾਰਨਾ, ਗੁਰੂ ਨੂੰ ਸਲਾਹ ਦਿੱਤੀ ਜਾ ਰਹੀ ਹੈ। ਹੱਦ ਹੋ ਗਈ ਨਾ, ਅਸੀਂ ਗੁਰੂ ਨੂੰ ਸਲਾਹ ਦੇ ਰਹੇ ਹਾਂ। ਔਰ ਇਹ ਡੱਲੇ ਚੌਧਰੀ ਦੀ ਬਿਰਤੀ ਦੇ ਲੋਕ ਉਸ ਵਕਤ ਖਤਮ ਨਹੀਂ ਹੋ ਗਏ, ਅੱਜ ਤੱਕ ਵੀ ਨੇ, ਜਿਹੜੇ ਕਈ ਵਾਰ ਗੁਰੂ ਨੂੰ ਸਲਾਹ ਦਿੰਦੇ ਨੇ, ਮਹਾਰਾਜ ਪੁੱਤ ਦਾ ਵਿਆਹ ਕਰਨਾ ਹੈ, ਪਹਿਲੇ 2 ਦਿਨ 3 ਦਿਨ ਤੁਹਾਡਾ ਪ੍ਰਕਾਸ਼ ਕਰਾਂਗੇ, ਤੁਹਾਡਾ ਸਰੂਪ ਗੁਰਦੁਆਰੇ ਛੱਡ ਆਵਾਂਗੇ, ਫਿਰ ਆਪਣੀਆਂ ਮਰਜ਼ੀਆਂ ਕਰਾਂਗੇ। ਇਹ ਸਲਾਹ ਨਹੀਂ ਹੈ, ਕਿਵੇਂ ਰੀਸ ਕਰੇਗਾ ਜਗਤ ਤੁਹਾਡੀ? ਤੁਸੀਂ ਉਹਨਾਂ ਦੀ ਰੀਸ ਕਰ ਲਈ ਜਿਹੜੇ ਤੁਹਾਡੇ ਘਰਾਂ ਵਿੱਚ ਆਣ ਕੇ, ਜਿਹੜੀਆਂ ਬੱਚੀਆਂ ਲੋਕਾਂ ਦੀਆਂ ਨੂੰ ਤੁਹਾਡੇ ਸਿੱਖ ਭਰਾ ਧੀਆਂ ਮਾਵਾਂ ਅਤੇ ਭੈਣਾਂ ਕਹਿੰਦੇ ਸਨ, ਤੁਹਾਡੇ ਘਰ ਵਿੱਚ ਆਪਣੇ ਬੱਚੇ ਦੇ ਆਨੰਦ ਕਾਰਜ ਵਾਲੇ ਦਿਨ ਸਿੰਗਰ ਆਇਆ, ਉਹਨਾਂ ਨੂੰ ਅੱਗ ਦੱਸ ਕੇ ਤੁਰ ਗਿਆ, ਉਹਨਾਂ ਦੇ ਸਿਰਾਂ ਤੋਂ ਚੁੰਨੀ ਦੀ ਗੱਲ ਕਰਕੇ ਤੁਰ ਗਿਆ, ਸਾਡੀ ਅਣਖ ਅਤੇ ਗੈਰਤ ਨੇ ਕੰਮ ਕੀਤਾ। ਤੁਸੀਂ ਅੱਜ ਤੱਕ ਮਹਿਸੂਸ ਕਰੋ ਕਦੀ, ਗੁਰ ਇਤਿਹਾਸ ਤੁਹਾਡੀ ਪਿੱਠ 'ਤੇ ਖੜਾ ਹੈ ਔਰ ਤੁਸੀਂ ਉਸ ਇਤਿਹਾਸ ਦੇ ਪੰਨਿਆਂ ਨੂੰ ਫਰੋਲਣ ਲਈ ਰਾਜ਼ੀ ਨਹੀਂ ਹੋ। ਕੋਈ ਆਪਣੇ ਔਲਾਦ ਦੇ ਨਾਲ, ਆਪਣੀ ਜਨਰੇਸ਼ਨ ਦੇ ਨਾਲ, ਆਪਣੀ ਪੀੜ੍ਹੀ ਦੇ ਨਾਲ ਗੁਰਬਾਣੀ ਦੀਆਂ ਬਾਤਾਂ ਕਰਨ ਲਈ ਤਿਆਰ ਨਹੀਂ ਹੈ। ਸਲਾਹ ਦਿੱਤੀ ਜਾ ਰਹੀ, ਮਹਾਰਾਜ ਕਿਸੇ ਘੋੜੇ 'ਤੇ ਪਰਖ ਲਓ, ਕਿਸੇ ਜਾਨਵਰ 'ਤੇ ਪਰਖ ਲਓ, ਜ਼ਰੂਰ ਬੰਦੇ ਦੀ ਜਾਨ ਲੈਣੀ ਹੈ। ਹੁਣ ਗੁਰੂ ਦਾ, ਗੁਰੂ ਦੀ ਵਾਕਫੀ ਨਹੀਂ ਹੈ ਨਾ ਸਿੱਖ ਨੂੰ, ਆਪਾਂ ਨੂੰ ਕਿਹੜਾ ਪਤਾ ਹੈ, ਅਸੀਂ ਮੱਥਾ ਟੇਕ ਜਾਂਦੇ ਹਾਂ, ਗੁਰੂ ਨੂੰ ਤਾਂ ਨਹੀਂ ਜਾਣਦੇ। ਬਹੁਤੇ ਵਾਰ ਅਸੀਂ ਮੱਥਾ ਟੇਕ ਜਾਂਦੇ ਹਾਂ, ਗੁਰੂ ਨਾਲ ਸਾਡੀ ਜਾਣ ਪਛਾਣ ਹੀ ਨਹੀਂ ਹੁੰਦੀ। ਕਿੰਨਿਆਂ ਨੂੰ ਪਤਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਲਿਖਿਆ ਹੋਇਆ, ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵੇ ਆ ਕਿੰਨੀ ਗੁਣੀ, ਜਾ ਕੇ ਪੁੱਛੋ ਉਹਨਾਂ ਰਤੀਆਂ ਹੋਈਆਂ ਜੀਵ ਇਸਤਰੀਆਂ ਨੂੰ, ਤੁਸੀਂ ਰੱਬ ਜੀ ਨੂੰ ਕਿਵੇਂ ਪਾ ਲਿਆ। ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵੇ ਆ ਕਿੰਨੀ ਗੁਣੀ, ਤੇ ਜਵਾਬ ਦੇਣਗੀ ਬਾਣੀ ਦੀ ਪੰਕਤੀ, ਸਹਜ ਸੰਤੋਖ ਸ਼ਿੰਗਾਰੀਆ ਮਿੱਠਾ ਬੋਲਣੀ। ਆਇਆ ਮਿੱਠਾ ਬੋਲਣਾ, ਸਰੀਰ ਅੰਦਰ 206 ਹੱਡੀਆਂ ਨੇ, ਜ਼ੁਬਾਨ 'ਚ ਕੋਈ ਹੱਡੀ ਨਹੀਂ ਹੈ, ਪਰ ਤਾਕਤ ਜ਼ੁਬਾਨ ਕੋਲ ਹੈ ਵੀ ਹੱਡੀਆਂ ਬਚਾ ਕੇ ਰੱਖਣੀਆਂ ਨੇ ਕਿ ਤੁੜਵਾ ਲੈਣੀਆਂ ਨੇ, ਇਹ ਤਾਕਤ ਇਹਦੇ ਕੋਲ ਹੈ। ਸਾਡੇ ਘਰਾਂ 'ਚ ਜਿੰਨੇ ਕਲੇਸ਼ ਨੇ ਕਾਹਦੇ ਨੇ, ਕਦੀ ਮਹਿਸੂਸ ਕੀਤਾ? ਸਾਡੀਆਂ ਘਰਾਂ ਦੀਆਂ ਜਿੰਨੀਆਂ ਸਮੱਸਿਆਵਾਂ ਨੇ ਕਾਹਦੀਆਂ ਨੇ, ਇਸ ਜ਼ੁਬਾਨ ਦੀਆਂ। ਇਸੇ ਜ਼ੁਬਾਨ ਨੂੰ ਮੇਰੇ ਬਾਪੂ ਜੀ ਨੇ ਵਾਰ ਵਾਰ ਸਮਝਾਇਆ, ਮੋਹ ਕੇ ਬੋਲਣ ਬੋਲੀ ਹੈ ਜਿੱਤ ਸੁਣ ਤਾਰੇ ਪਿਆਰ। ਇਸੇ ਜ਼ੁਬਾਨ ਨੂੰ ਮੇਰੇ ਮਾਲਕ ਜੀ ਨੇ ਸਮਝਾਇਆ, ਬਾਬਾ ਬੋਲੀ ਹੈ ਪਤ ਹੋਏ, ਉਹ ਜ਼ੁਬਾਨ ਬੋਲ ਜਿਹਨਾਂ ਨਾਲ ਸਮਾਜ ਵਿੱਚ ਇੱਜ਼ਤ ਮਿਲੇ, ਪਤ ਮਿਲੇ। ਸੋ ਖੈਰ ਸਲਾਹ ਰਿਹਾ ਦੇ ਰਿਹਾ ਡੱਲਾ ਚੌਧਰੀ। ਗੁਰਦੇਵ ਪਾਤਸ਼ਾਹ ਜੀ ਕਹਿੰਦੇ ਡੱਲਿਆ ਇਸ ਬੰਦੂਕ ਦੇ ਸਾਹਮਣੇ ਜੇ ਤੂੰ ਨਹੀਂ ਖਲੋ ਸਕਦਾ, ਜਦ ਸਿੱਖਾਂ 'ਚੋਂ ਆਵਾਜ਼ ਮਾਰ ਕੇ ਲਿਆ, ਇਤਿਹਾਸ ਕਹਿੰਦਾ ਵੀਰ ਸਿੰਘ ਅਤੇ ਧੀਰ ਸਿੰਘ ਦੋਵੇਂ ਪਿਓ ਪੁੱਤਰ ਸਨ, ਸਾਬੋ ਕੀ ਤਲਵੰਡੀ ਧਰਤੀ ਦੀ ਇਹ ਘਟਨਾ ਹੈ। ਜਦੋਂ ਆਪਣੇ ਬੱਚਿਆਂ ਨੂੰ ਕਿਤੇ ਸਾਬੋ ਕੀ ਤਲਵੰਡੀ ਲੈ ਕੇ ਜਾਣਾ ਨਾ, ਅਤੇ ਘਰੋਂ ਤੁਰਨ ਲੱਗਿਆਂ ਔਰ ਵਾਪਸ ਆਉਣ ਲੱਗਿਆਂ ਇਸ ਗਾਥਾ ਤੋਂ ਚੇਤੇ ਕਰਾ ਦੇਣਾ, ਸ਼ਾਇਦ ਸਾਡੀ ਜਨਰੇਸ਼ਨ ਕਦੀ ਸਿੱਖ ਸਿਧਾਂਤ ਤੋਂ ਡੋਲੇਗੀ ਨਹੀਂ।
पर साढ़े को वक्त कितने होंगे, असी अपने रंग तमाशिया उलझे हुए जाने, रंग तमाशिया उलझे हुए ही वापस आ जाने। जे कि गुरु इतिहास में तुम चेते करा दौ तो शायद समाज का नक्शा बदल जाएगा। भागा वाले हो, जिम्मेवारियां अपन अपन सामभ लो, जिनी क जिम्मेवारी जेड़ा निभा सकता है उन्नी की सामभ लवे तो शायद सिख जगत की रीस कर ली आला दुआला तैयार हो जाएगा। पर अजे सिख जगत ही गुरु के दसे मुताबक नहीं चल पा रहा तो समाज रीस कितों करे। मैं बार बार बेनती कर रहा, जदों सलाह दिती तो गुरदेव पातशाह जी ने कहा आवाज़ मार, आवाज़ मारी, दस्तारा सजा रहे सन, सिर ते दस्तारा बन रहे ने, दसिया गुरु ने निशाना परखना। आज मैं अक्सर कहना हुंदा साडे घर ना ड्यूटियां वंडियां ने, आपां ड्यूटियां जे जाना होवे किसे रिश्तेदार दे घर बाणी दा पाठ हो रहा होवे, भोग होवे, ते बच्चे पता की कहिंदे बापू जी तुसी जायो, आपां की करना है उत्थे जाके, बापू जी जांदे ने। तो जिदन रंग तमाशियां की बात होंदी है उदन बच्चे कहिंदे बापू जी हुण तुसी घर रहो असी जाने आ। की सिक्के आउणगे उत्थों, की सिक्ख्या सिखाया जाएगा, कभी अंदाजा लाया? गरीब निवास सच्चे पातशाह जी की बाणी नू अपनी जिंदगी की खुराक बना लो। भागा वाले हो, असी बाणी पढ़ते जरूर हाँ पर इनू जिंदगी का हिस्सा बनाने राजी नहीं हाँ। सतगुरु गरीब निवास सच्चे पातशाह के प्यार विच भिजे हुए सिख आए, बाप पुत दे सामने खलोंदा है ते पुत बाप दे सामने खलोंदा है। धीर सिंह कहिंदा मैनू मन लैण दिओ, धीर सिंह कहिंदा मैनू मन लैण दिओ। एक बेनती होर करदे आ, पता की कहिंदा बच्चा बापू नू, बापू जी तुसी बड़ियां गुरु दियां मन्नियां होणियां ने, बड़े लंबे समय तो गुरु जी दे नाल रहिंदे आ रहे हो, एक मैनू मन लैण दिओ। ते अगों बापू पता की कहिंदा, बच्चिया तेरी बड़ी लंबी उम्र है, मैं बजुर्ग हाँ, हो सकता है मैं कल नूं रवां ना रवां, एक मैनू मन लैण दे, तू सारी जिंदगी गुरु चरणा विच रहना है, तू बाद विच मन लई तेरे कोल ते मौका बनदा ही रहना है। हुण अपनी इहदे नाल अपना कंपैरिजन करके वेखो भी जे किते असी हुंदे असी एक दूजे नूं कहना सी भाई तुसी मन्नो, असी फिर मन लवांगे किते। उत्थे इह जिहदा भी मैं मननी है, बापू जी तुसी ना मन्नो, और बापू कहिंदा पुत्रा तू बाद विच मन लई, मैं पहला मननी है। गुरदेव पातशाह जी, मैं संखेप करा, गुरदेव पातशाह जी मुस्कुरा के कहिंदे दोवें जाने खलो जाओ, निशाना दोवां ते परख लैने आ। दोवें जाने लाइन विच खलो गए, गुरु ने निशाना परखिया, दोनों दे सिर उपर दी कढ दिता। डल्ला चौधरी लागे खलोता वेख रहा सी, कहिंदा महाराज जे सिर उपर दी कढ़ना सी मैनू दस दिंदे, मैं ही खलो जांदा। जे सिर उपर दी कढ़ना सी ते मैनू कह दिंदे, मैं खलो जांदा। मालिक जी ने कहा वो पेपर नहीं होंदा जेड़ा लीक हो जाए, वो एग्जाम नहीं होंदे जिहदी नकल वज जाए, एग्जाम वो होंदा है जदों पेपरां विच बैठे होईए ते सामने आवे। ते मैं तां पेपर पाया सी, डल्लिया तू फेल हो गया, हाथ जोड़े नमस्कार कीती। ए प्यार ए मरजीवड़े सिखां दी परिभाषा साडी झोली विच वी पा दिओ, असी भी किते ऐसे जीवन जाच अपनी जिंदगी दे अंदर सीखण लई तत्पर हो सकीए, और फिर सानू वेखियो कारज सवारन दी जाच किवें आएगी। अज दे पावन वाक, कहो नानक कारज सगले पूरे, आखो कहो नानक, नानक जी आखदे हन कारज सगले पूरे, सारे कारज पूरन कर दिते मालक जी ने। कदों कीते? गुर चरणी मन लाई, जदों मैं अपना मन गुरु चरणा नाल लाया, जदों मैं अपने मन नूं गुरु चरणा दे विच ला लिया। पर असी मन गुरु चरणा विच लाउणा नहीं चाहुंदे। गुरु साहब जी ने बाणी च वाक चेते कराया, तन मन तन सब सौंप गुरु को, हुक्म मनिए पाईए। तन मन ते तन, तन शरीर, मन इहदे अंदरला मन, इहदे अंदर दीआं विचार इह वी गुरु नूं समर्पित कर दे। उहदे तों बाद रह गया तन। हुण ध्यान च रखिओ गल,
जे तन रखे तो मन भी रख, जे मन भी रखेगा तो गुरु साहब जी कहते जेड़ा तेरे को तन है ना एदी मर अपनी मर्जी दे नाल वरतों नहीं कर सकेगा। जेड़ा तन मन गुरु चरणा में रखा जाएगा और फिर तुहाडे कोल तन होएगा ओदियां शराब दियां पेटियां खरीद के घरां विच नहीं आउणगियां। आउणगियां भागां वाले ना सवाल ही पैदा नहीं होंदा। जे तन ते मन गुरु जी नूं समर्पित कर दिता है फिर साडे कोल जिहड़ी माया है ओहदे नाल कोई ऐसी वस्तु नहीं खरीदी जाएगी जिहड़ी गुरु घर दे विच सानूं दाखल हुंदिआं शर्मिंदगी दा सामना करावे। कोई ऐसी वस्तु नहीं खरीदांगे उस माया दे नाल, कोई ऐसी चीज साडे घरां च आले दुआले विच नहीं लभेगी जिहदे करके सानूं शर्मिंदा होना पवे। असीं उही वस्तु खरीदांगे जिहड़ी गुरु दर ते प्रवान हो जाए। हुण ध्यान देना, वस्तुआं खरीदे आ ना असीं, वस्तु खरीदे आ बहुतिया ने, तो रब भी मुल खरीदने शुरू कर देने। बाणी च लिखे ठाकुर पूजे मुल ले, जिथे रब मुल विकदे हुण उह देश कैसा होएगा अंदाजा लाओ। कभी पगवाड़े जिथे रब भी मुल विकदे हुण ते हुण रब भी मुल विकण लग पए। ठाकुर पूजे मोल लै, और जिथे सिर्फ ठाकुर दीआं गल्लां कीतीआं जांदीआं हुण उहनूं मन्निआ ना जांदा होवे उहदे बारे भी बाणी दा वाक चेते कर लो। कबीर मुला मुनारे क्या चढ़े साई न बैरा होए, जय कारण तू बांग दे दिल ही पीतर जोए। अपने अंदर वेख, रब जी तेरे अंदर बैठे हुए ने। काहे कलरा सिंचो जन्म गवाओ, काची टाक दीवार काहे गच लावो। क्यों कलर वाली जमीन कलराठी जमीन सिंजदा है, क्यों कलराठी जमीन सिंजदा है? कलराठी जमीन एक कलरा शरीर जिते गुण पैदा नहीं होंदे ते अवगुणा दी परमार लगी हुई है। वाक चेते करो बाबा कबीर जी दा, कार्ज पूरे करन दी जाच आएगी जे कार्ज पूरे करन वाले नाल सांझ बनेगी। ते मेरे मालिक जी कहिंदे तेरे कार्ज पूरे हो जाणगे, पर उस पूरे कार्ज करन वाले नाल सांझ पा के वेख। कवन काज सिरजे जग पीतर जन्म कवन फल पाया। कादे लई आए इस जगत विच, कादे लई आए इस जगत विच? अज दे बंदे नूं पुछो, सवाल करो अपने आप ते, बंदे तू आया कादे लई इस जगत विच? ते बंदा कहिंदा है वड्डियां वड्डियां कारां, वड्डियां वड्डियां गड्डियां, वड्डे वड्डे बिजनेस, वड्डे वड्डे कारोबार सैटल हो जाण, मैं इसलिए इस जगत विच आया। मैं नहीं कहिंदा साढ़े वड्डे वड्डे कार्ज नहीं होने चाहिए, वड्डियां वड्डियां साढ़े कोल सुख साधना सहूलत नहीं होनिया चाहिए, होनिया चाहिए ने, पर उन्होंने सहूलत में रेंद्या हो रब नहीं भुलना चाहिए। बस इन्ना की चेता करा चाहना। री बाई हे मेरी ये माए, री बाई गोबिंद नाम मत विसर। मैनू प्रभु का नाम नहीं भुलना चाहिए क्योंकि साढ़े वड वडेरिया ने नहीं भुलाया, उन्होंने भुखण पाने रह के भी रब जी का सिद्धांत चेते विच रखे है, चेते च रखे, भुलाया थोड़ी है, उन्हें चेते विच रखे, पर सानू चेता भुल गया। कवन काज सिरजे जग पीतर जन्म कवन फल पाया, पवनिद तरन तारण चिंता मन एक निमख नाए मन लाया। एक निमख मात्र भी ये मन उस मालक दे नाल असी लाउण लई तैयार नहीं आ। ते गुरु साहब कहिंदे गोर चरणी मन लाई, गुरु दे चरणां नाल मन लाया कारज पूरे होणे ने। तुसी कदी वेखणा छुट्टियां दे दिन होण जां स्कूलां दे विचों कालजां दे विचों साडे बच्चे अक्सर ही पिकनिक तौर ते घुम्मण लई जांदे ने, और की वेख के आउंदे ने ओह? कदी कोई ऐसा साधन बणाया है तुसी? मैं तां अक्सर बेनती करता हूं जिम्मेवारियां सामभ के अपनिया अपनिया किते गुरधामां दे विच सिख मत्था टेकण आउंदा, नमस्कार करन आउंदा, ते उहदे सामने म्यूजियम बणिया हुंदे आ नाल नाल,
ਉਹ ਗੱਡੇ ਵੇਖਦਾ ਜਿੱਤੇ ਤੁਹਾਡੇ ਬਜ਼ੁਰਗਾਂ ਦੇ ਗੱਡਿਆਂ ਦੇ ਗੱਡੇ ਸਿਰਾਂ ਦੇ ਲੱਦ ਕੇ ਇਥੋਂ ਦੀਆਂ ਜ਼ਾਲਮ ਸਰਕਾਰਾਂ ਤੁਹਾਡਾ ਖੁਰਾ ਖੋਜ ਮਿਟਾਉਣਾ ਚਾਹੁੰਦੀਆਂ ਸਨ। ਉਂਗਲੀ ਨਾਲ ਪੋਤਰੇ ਨੂੰ ਲਾਇਆ ਹੁੰਦਾ ਦਾਦੀ ਨੇ ਤੇ ਦਾਦੀ ਨੂੰ ਪੁੱਛਦਾ, ਦਾਦੀ ਮਾਂ ਇਹ ਜਿਹੜੇ ਸਿਰ ਭਰੇ ਪਏ ਨੇ ਗੱਡਿਆਂ ਦੇ ਨਾਲ, ਇਹ ਸਿਰਾਂ ਦੇ ਜਿਹੜੇ ਏਡੇ ਵੱਡੇ ਵੱਡੇ ਗੱਡੇ ਨੇ, ਇਹ ਸਿਰ ਕਿਹਨਾਂ ਦੇ ਨੇ? ਤੇ ਦਾਦੀ ਸਮਝਾਉਂਦੀ, ਬੱਚਿਆ ਇਹ ਤੇਰੇ ਦਾਦੇ ਪੜਦਾਦਿਆਂ ਦੇ ਸਿਰ ਨੇ, ਜਿਨ੍ਹਾਂ ਨੇ ਆਪਣੇ ਸਿਰ ਨੂੰ ਗੁਰੂ ਨਾਨਕ ਤੋਂ ਇਲਾਵਾ ਕਿਤੇ ਚੁਕਾਇਆ ਨਹੀਂ, ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਚੁਕਾਇਆ ਨਹੀਂ। ਜ਼ਾਲਮਾਂ ਨੇ ਕਿਹਾ ਜੇ ਸਾਡੇ ਚਰਨਾਂ 'ਚ ਨਹੀਂ ਚੁਕਾਓਗੇ ਤੇ ਕੱਟ ਦੇਵਾਂਗੇ, ਕਟਾ ਤੇ ਲੈ ਪਰ ਚੁਕਾਏ ਨਾ। ਪਰ ਸਾਡਾ ਤਾਂ ਸਿਰ ਥਾਂ ਥਾਂ 'ਤੇ ਚੁੱਕਦਾ। ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖ ਸੀ। ਕਹਿੰਦੇ ਮਾਲਕਾ ਮੈਨੂੰ ਪਰਾਏ ਦਰ ਦਾ ਮੁਥਾਜ ਨਾ ਹੋਣ ਦੇਈ। ਬਾਬਾ ਫਰੀਦ ਜੀ, ਇਹ ਕਾਰਜ ਹੈ ਤੁਹਾਡੀ ਜ਼ਿੰਦਗੀ ਦਾ ਵੀ ਇੱਕ ਮਾਲਕ 'ਤੇ ਭਰੋਸਾ ਬਣ ਜਾਏ ਔਰ ਉਸ ਮਾਲਕ ਦੀ ਵਿਚਾਰ ਸਾਰੀ ਦੁਨੀਆ ਤੱਕ ਤੁਸੀਂ ਲੈ ਕੇ ਪਹੁੰਚ ਜਾਓ। ਇਹ ਕਾਰਜ ਸੀ ਤੁਹਾਡਾ ਆਪਣੇ ਕੰਮਾਂ ਕਾਜਾਂ ਦੇ ਨਾਲ ਨਾਲ, ਕੰਮ ਕਾਜ ਛੱਡਣ ਦੀ ਕਦੇ ਵੀ ਬਾਣੀ 'ਚ ਜ਼ਿਕਰ ਨਹੀਂ ਪੜੋਗੇ ਤੁਸੀਂ। ਗੁਰੂ ਨਾਨਕ ਜੀ ਦਾ ਤਾਂ ਪਹਿਲਾ ਉਪਦੇਸ਼ ਹੀ ਕਿਰਤ ਕਰਨਾ ਹੈ, ਕਿਰਤ ਕਰਨੀ ਚਾਹੀਦੀ ਹੈ ਸਾਨੂੰ ਔਰ ਆਪਣੀ ਕਿਰਤ ਦੇ ਨਾਲ ਨਾਲ, ਆਪਣੀ ਕਿਰਤ ਦੇ ਨਾਲ ਨਾਲ ਰੱਬੀ ਗੁਣ ਵੀ ਗਾਉਣੇ ਚਾਹੀਦੇ। ਹੱਥ ਵਿੱਚ ਦੁਕਾਨ 'ਤੇ ਬੈਠੇ ਹੋਏ ਕਾਰੋਬਾਰ ਕਰ ਰਹੇ ਹੋ ਅਤੇ ਨਾਲ ਨਾਲ ਉਸ ਕਾਰੋਬਾਰ ਦੇ ਵਿੱਚ ਗੁਰੂ ਸਾਹਿਬ ਜੀ ਦਾ ਫਲਸਫਾ ਟਿਕਿਆ ਹੋਵੇ, ਲੋਕ ਤੁਹਾਨੂੰ ਪੁੱਛਣ, ਯਾਦ ਹੈ ਨਾ ਬਾਣੀ ਦਾ ਵਾਕ, ਯਾਦ ਹੈ ਨਾ, ਹਾਥ ਕਾਂ ਪਾਉ ਕਰ ਕਾਮ ਸਭ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਚਿੱਤ ਨਿਰੰਜਨ ਨਾਲ ਲਾ ਕੇ ਰੱਖਣਾ, ਹੱਥਾਂ ਪੈਰਾਂ ਦੇ ਨਾਲ ਕੰਮ ਕਰਨਾ, ਚਿੱਤ ਨਿਰੰਕਾਰ ਨਾਲ ਲਾ ਕੇ ਰੱਖਣਾ, ਫਿਰ ਕੀਤੇ ਹੋਏ ਕੰਮ ਕਾਜ ਵੀ ਮਾਲਕ ਦੇ ਦਰ 'ਤੇ ਪ੍ਰਵਾਨ ਹੋ ਜਾਣਗੇ। ਹੱਥਾਂ ਪੈਰਾਂ ਨਾਲ ਕੰਮ ਅਤੇ ਚਿੱਤ ਨਿਰੰਕਾਰ ਨਾਲ ਲਾਉਣਾ। ਅਸੀਂ ਕੀ ਕੀਤਾ ਹੈ, ਹੱਥ ਪੈਰ ਗੁਰਦੁਆਰੇ ਲਿਆਂਦੇ ਨੇ ਅਤੇ ਚਿੱਤ ਕਾਰ ਵਿੱਚ ਰੱਖਿਆ ਹੋਇਆ, ਮੁਸ਼ਕਲ ਬਣ ਗਈ ਨਾ। ਸਰੀਰ ਗੁਰਦੁਆਰੇ ਆ ਜਾਂਦਾ ਹੈ, ਸੁਰਤ ਕਿਤੇ ਹੋਰ ਹੀ ਉਡਾਰੀਆਂ ਮਾਰੀ ਜਾਂਦੀ ਹੈ। ਬੰਦਾ ਗੁਰੂ ਘਰ ਬੈਠਾ ਹੋਇਆ ਵੀ ਆਪਣੀ ਸੁਰਤ ਨੂੰ ਗੁਰਦੁਆਰੇ ਲੈ ਕੇ ਨਹੀਂ ਆਉਂਦਾ। ਤਾਂ ਹੀ ਤਾਂ ਕਈ ਵਾਰ ਕਹਿੰਦੇ ਆ, ਵੇਖੋ ਜੀ ਬੜੀ ਬਾਣੀ ਪੜ੍ਹਦੇ ਹਾਂ, ਮਨ ਨਹੀਂ ਟਿਕਦਾ, ਮਨ ਬਾਣੀ ਨਹੀਂ ਪੜ੍ਹਦਾ। ਹੱਥ ਵਿੱਚ ਗੁਟਕਾ ਹੈ, ਜ਼ੁਬਾਨ ਬਾਣੀ ਪੜ੍ਹਦੀ ਹੈ, ਮਨ ਕਿਤੇ ਹੋਰ ਜਾ ਰਿਹਾ, ਮਨ ਕਿਤੇ ਹੋਰ ਉਡਾਰੀਆਂ ਮਾਰ ਰਿਹਾ। ਮਨ ਪੰਖੀ ਪਏ ਹੋ, ਮਨ 'ਤੇ ਪੰਖੀ ਹੋ ਕੇ ਉਡਾਰੀਆਂ ਮਾਰ ਰਿਹਾ। ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਵਾਕ ਚੇਤੇ ਵਿੱਚ ਰੱਖੋ। ਕਵਨ ਕਾਜ ਸਿਰ ਜੇ ਜਗ ਪੀਤਰ, ਜਨਮ ਕਵਨ ਫਲ ਪਾਇਆ। ਕਿਹੜੇ ਕਾਰਜ ਲਈ ਤੁਸੀਂ ਇੱਥੇ ਆਏ ਹੋ? ਤਾਂ ਹੀ ਬਾਪੂ ਨੂੰ ਬਾਣੀ 'ਚ ਕਹਿਣਾ ਪਿਆ, ਮਨ ਰੇ ਸਰਿਓ ਨਾ ਇੱਕ ਕਾਜਾ। ਤੇਰਾ ਇੱਕ ਵੀ ਕਾਰਜ ਨਹੀਂ ਸੌਰਿਆ। ਹੁਣ ਬੰਦਾ ਕਹੇਗਾ, ਨਹੀਂ ਮਹਾਰਾਜ, ਸਾਡੇ ਦਾਦੇ ਪੜਦਾਦੇ, ਸਾਡੇ ਵੱਢ ਵਡੇਰੇ ਟੁੱਟਿਆਂ ਜਿਹਾ ਘਰਾਂ ਵਿੱਚ ਰਹਿੰਦੇ ਸੀ, ਗਰੀਬ ਜਿਹੇ ਪਰਿਵਾਰ ਹੁੰਦੇ ਸੀ ਸਾਡੇ, ਅਸੀਂ ਸੰਖ ਮਰਮਰ ਦੇ ਘਰ ਬਣਾ ਲਏ ਨੇ, ਸਾਡੇ ਪੱਥਰਾਂ ਦੇ ਘਰ ਨੇ, ਅਸੀਂ ਬਹੁਤ ਆਲੀਸ਼ਾਨ ਘਰ ਤਿਆਰ ਕਰ ਲਏ ਨੇ। ਤੁਸੀਂ ਕਹਿੰਦੇ ਹੋ ਕਾਰਜ ਨਹੀਂ ਸੌਰਿਆ। ਅਸੀਂ ਤਾਂ ਕਾਰਜ, ਸਾਡੇ ਦਾਦੇ ਪੜਦਾਦੇ ਆਪਣੇ ਪਿੰਡ ਵਾਲੇ ਸਕੂਲਾਂ ਵਿੱਚ ਪੜ੍ਹਦੇ ਰਹੇ, ਅਸੀਂ ਆਪਣੀ ਔਲਾਦ ਨੂੰ ਪੜ੍ਹਾਉਣ ਲਈ ਫੋਰਨ ਕੰਟਰੀਆਂ ਤੱਕ ਪਹੁੰਚ ਬਣਾ ਲਈ ਹੈ। ਸਾਡੇ ਬੱਚੇ ਕੈਨੇਡਾ, ਅਮੈਰੀਕਾ, ਆਸਟ੍ਰੇਲੀਆ ਤੱਕ ਪੜ੍ਹਨ ਜਾਂਦੇ ਨੇ, ਕਾਰਜ ਕਿਉਂ ਨਹੀਂ ਸੌਰਿਆ? ਅਤੇ ਮੇਰੇ ਬਾਪੂ ਨੇ ਕਹਿਣਾ, ਪੁੱਤ ਤਾਂ ਕੈਨੇਡਾ ਪੜ੍ਹਾ ਲਿਆ ਪਰ ਸਿਰ ਤੋਂ ਦਸਤਾਰ 'ਤੇ ਇੱਥੇ ਹੀ ਲਾ ਗਿਆ। ਪੁੱਤ ਤਾਂ ਕੈਨੇਡਾ ਤੋਰ ਦਿੱਤਾ ਪਰ ਜਿਹੜੇ ਚਾਰ ਸਾਹਿਬਜ਼ਾਦੇ ਕੁਰਬਾਨ ਕਰਕੇ ਤੁਹਾਡੀ ਸਿਰ 'ਤੇ ਆਜ਼ਾਦੀ ਦੀ ਦਸਤਾਰ ਬਣਾਈ ਸੀ ਕਲਗੀਆਂ ਵਾਲੇ ਨੇ, ਉਹ ਤਾਂ ਏਅਰਪੋਰਟ 'ਤੇ ਜਾਣ ਤੋਂ ਪਹਿਲਾਂ ਹੀ ਲਾ ਗਿਆ। ਕੀ ਫਾਇਦਾ ਹੈ ਉਸ ਪੜ੍ਹਾਈ ਦਾ ਜਿਹਨੇ ਆਪਣੇ ਬਾਪੂ ਦੀ ਹੋਂਦ ਹੀ ਖਤਰੇ ਵਿੱਚ ਪਾ ਦਿੱਤੀ ਹੋਵੇ? ਕੀ ਲਾਭ ਹੈ ਉਹਦਾ? ਇਸ ਕਰਕੇ ਮਨ ਰੇ ਸਰਿਓ ਨਾ ਇੱਕ ਕਾਜਾ, ਭਜਿਓ ਨਾ ਰਘੂਪਤ ਰਾਜਾ ਤੈ ਨਰ, ਕਿਆ ਪੁਰਾਨ ਸੁਣ ਕੀ ਨਾ। ਬੰਦਿਆ ਕੀ ਕੀਤਾ ਤੂੰ ਰੱਬੀ ਗੁਣਾਂ ਨੂੰ ਸੁਣ ਕੇ? ਅੰਨ ਪਾਵਨੀ ਭਗਤ ਨਾ ਉਪਜੀ, ਨਾ ਮੁੱਕਣ ਵਾਲ ਮੁੱਕਣ ਵਾਲੀ ਭਗਤੀ ਤੁਹਾਡੇ ਜੀਵਨ ਦੇ ਅੰਦਰ ਪੈਦਾ ਨਹੀਂ ਹੋਈ। ਭੁੱਖ ਹੈ ਦਾਨ ਨਾ ਦੀਨਾ, ਤੇ ਭੁੱਖੇ ਨੂੰ ਦਾਨ ਦੇਣ ਦੀ, ਭੁੱਖਾ ਕੌਣ? ਆ ਮਨ ਜਿਹੜਾ ਭੁੱਖਾ ਸੀ ਚੰਗੇ ਗੁਣਾਂ ਦਾ, ਦਿੱਤਾ ਇਹਨੂੰ ਕਦੀ?
ਸਾਡੇ ਮਨ ਦੀ ਖੁਰਾਕ ਗੁਰਬਾਣੀ ਦੀ ਵਿਚਾਰ ਹੈ, ਅਸੀਂ ਇਹਨੂੰ ਦੇਣ ਲਈ ਰਾਜ਼ੀ ਨਹੀਂ ਹਾਂ। ਮਨ ਦੀ ਖੁਰਾਕ, ਜਿੱਦਣ ਇਹਨੂੰ ਬਾਣੀ ਦੀ ਖੁਰਾਕ ਦਿਓਗੇ, ਉਦਣ ਮਾਲਕ ਦੇ ਚਰਨਾਂ ਵਿੱਚ ਗੁਰ ਪੂਰੇ ਚਰਨੀ ਲਾਈ, ਜਦੋਂ ਅਸੀਂ ਪੂਰੇ ਗੁਰੂ ਦੇ ਚਰਨਾਂ ਵਿੱਚ ਲੱਗ ਜਾਵਾਂਗੇ, ਪੂਰੇ ਗੁਰੂ ਨਾਲ ਸਾਡਾ ਸੰਬੰਧ ਜੁੜ ਜਾਏਗਾ। ਗੁਰਦੇਵ ਪਾਤਸ਼ਾਹ ਜੀ ਦਾ ਇੱਕ ਵਾਕ ਹੋਰ ਚੇਤੇ ਵਿੱਚ ਕਰਾ ਦਿਆਂ ਤੁਹਾਨੂੰ। ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਕਹਿੰਦੇ, ਰੇ ਜਨ ਮਨ ਮਾਧੋ ਸਿਓ ਲਾਈਐ, ਚਤੁਰਾਈ ਨਾ ਚਤੁਰ ਬੁਝ ਪਾਈਐ। ਰੇ ਜਨ, ਹੇ ਭਾਈ, ਹੇ ਮੇਰੇ ਭਰਾ, ਹੇ ਮੇਰੇ ਮਿੱਤਰ, ਮਨ ਨੂੰ ਮਾਧੋ ਨਾਲ ਲਾ, ਮਨ ਨੂੰ ਨਿਰੰਕਾਰ ਦੇ ਨਾਲ ਲਾ। ਮਨ ਮਾਧੋ ਸਿਓ ਲਾਈਐ, ਚਤੁਰਾਈ ਨਾ ਚਤੁਰਾਈਆਂ ਦੇ ਨਾਲ। ਚਤੁਰਾਈਆਂ ਆਉਂਦੀਆਂ ਨੇ ਸਾਨੂੰ, ਬੰਦਾ ਸੋਚਦਾ ਜਿਵੇਂ ਸਮਾਜ ਵਿੱਚ ਚਤੁਰਾਈਆਂ ਕਰਦਾ, ਉਵੇਂ ਬੰਦਾ ਗੁਰਦੁਆਰੇ ਆਣ ਕੇ ਵੀ ਕਈ ਵਾਰ ਚਤੁਰਾਈ ਕਰ ਜਾਂਦਾ, ਕਈ ਵਾਰ ਧਾਰਮਿਕ ਸਥਾਨ 'ਤੇ ਆਣ ਕੇ ਵੀ ਚਤੁਰਾਈ ਕਰ ਜਾਂਦਾ, ਕਈ ਵਾਰ ਧਾਰਮਿਕ ਸਥਾਨਾਂ 'ਤੇ ਆਣ ਕੇ ਵੀ, ਔਰ ਇੱਥੋਂ ਤੱਕ ਕਈ ਧਰਮੀ ਅਖਵਾਉਣ ਵਾਲੇ ਵੀ ਚਤੁਰਾਈਆਂ ਕਰਦੇ ਨੇ, ਧਰਮੀ ਅਖਵਾਉਣ ਵਾਲੇ ਵੀ। ਤਾਂ ਹੀ ਮੇਰੇ ਬਾਪੂ ਨੂੰ ਬਾਣੀ 'ਚ ਕਹਿਣਾ ਪਿਆ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਪਏ ਅੰਗਮ ਸਾਦੇ, ਪੰਚ ਜਨਾ ਸੋ ਸੰਗ ਨਾ ਛੁਟਕਿਓ, ਅਧਿਕ ਅਹਮ ਬੁੱਧ ਬਾਦੇ, ਸਰਿਓ ਨਾ ਏਕ ਕਾਜਾ। ਮਨ ਰੇ, ਤੇਰਾ ਇੱਕ ਵੀ ਕਾਰਜ ਨਹੀਂ ਸੌਰਿਆ, ਇੱਕ ਵੀ ਕਾਰਜ ਸਫਲਾ ਨਹੀਂ ਹੋਇਆ, ਕਿਉਂਕਿ ਤੂੰ ਗੁਰੂ ਦੇ ਨਾਲ ਆਪਣੀ ਸੁਰਤ ਨੂੰ ਇੱਕ ਮਿਕ ਨਹੀਂ ਕਰ ਸਕਿਆ। ਸੁਰਤਾਂ ਖਿੰਡੀਆਂ ਨੇ ਨਾ, ਮੈਂ ਤਾਂ ਹੈਰਾਨ ਹੋ ਜਾਂਦਾ ਜਦੋਂ ਖੰਡੇ ਬਾਟੇ ਦੀ ਪੌ ਲੈਣ ਵਾਲੇ ਵੀ ਦੋ ਪਰਿਵਾਰ ਇੱਕ ਥਾਂ ਬਹਿੰਦੇ ਨੇ, ਦੋਨਾਂ ਪਰਿਵਾਰਾਂ ਨੇ ਖੰਡੇ ਬਾਟੇ ਦੀ ਪੌ ਲਈ ਹੈ, ਪਰ ਪਤਾ ਬਾਅਦ ਵਿੱਚ ਲੱਗਦਾ ਹੈ ਇਹ ਕਿਸੇ ਹੋਰ ਸੁਰਤ ਦੇ ਮਾਲਕ ਨੇ, ਇਹ ਕਿਸੇ ਹੋਰ ਸੁਰਤ ਦੇ ਮਾਲਕ ਨੇ। ਹੱਦ ਹੋ ਗਈ ਪੱਗ ਵਾਲਿਓ, ਬਾਣੀ ਇੱਕ ਪੜ੍ਹੀ ਪਰ ਆਪ ਇੱਕ ਨਾ ਹੋ ਸਕੇ। ਜੇ ਕਿਤੇ ਮਨ ਦਾ ਕੋਈ ਸ਼ੰਕਾ ਸੀ ਤਾਂ ਗੁਰੂ ਕੋਲੋਂ ਆਣ ਕੇ ਨਿਵਾਰਨ ਕਰਵਾ ਲੈਣਾ ਚਾਹੀਦਾ ਸੀ। ਸਾਡਾ ਆਸਰਾ ਸਾਰਿਆਂ ਦਾ ਆਧਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਪਰ ਬੰਦਾ ਮਨ ਦੀ ਮਰਜ਼ੀ ਤਿਆਗਣੀ ਨਹੀਂ ਚਾਹੁੰਦਾ। ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਕਹਿੰਦੇ, ਤੇਰਾ ਕਾਰਜ ਇੱਕ ਵੀ ਸਿਰੇ ਨਹੀਂ ਚੜੇਗਾ, ਕਿਉਂ ਤੂੰ ਰਘੁਪਤ ਰਾਜਾ ਨੂੰ ਜ਼ਿੰਦਗੀ ਦਾ ਆਧਾਰ ਨਹੀਂ ਬਣਾਇਆ, ਸੁਰਤ ਨੂੰ ਇੱਕ ਨਹੀਂ ਕਰ ਸਕਿਆ। ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਕਹਿੰਦੇ, ਕਹੋ ਨਾਨਕ ਕਾਰਜ ਸਗਲੇ ਪੂਰੇ, ਗੁਰ ਚਰਣੀ ਮਨ ਲਾਈ। ਜਦੋਂ ਮੈਂ ਗੁਰੂ ਚਰਨਾਂ ਦੇ ਨਾਲ ਮਨ ਲਾਇਆ ਤੇ ਮੇਰੇ ਸਾਰੇ ਕਾਰਜ ਸਫਲੇ ਹੋ ਗਏ। ਹੁਣ ਗੁਰਦੇਵ ਪਾਤਸ਼ਾਹ ਜੀ ਪਹਿਲੇ ਬੰਦ ਅੰਦਰ ਕੀ ਬਖਸ਼ਿਸ਼ ਕਰਦੇ ਹਨ, ਕਹਿੰਦੇ ਕਾਰਜ ਪੂਰੇ ਹੋ ਗਏ, ਹੁਣ ਭੁੱਲ ਨਾ ਜਾਈ, ਗਾਓ ਮੰਗਲੋ। ਹੁਣ ਇਸ ਮੰਗਲ ਨੂੰ, ਇਸ ਖੁਸ਼ੀ ਦੇ ਗੀਤ ਨੂੰ ਸਦਾ ਗਾਉਂਦਾ ਰਹਿ, ਸਦਾ ਗਾਈ ਚੱਲ। ਗਾਓ ਮੰਗਲੋ ਨਿਤ ਹਰ ਜਨੋ, ਪੁੰਨੀ ਇਚ ਸਬਾਈ ਰਾਮ। ਜਦੋਂ ਇਸ ਮੰਗਲ, ਇਸ ਖੁਸ਼ੀ ਦੇ ਗੀਤ ਨੂੰ ਮੈਂ ਸਦਾ ਗਾਉਂਦਾ ਹਾਂ ਤੇ ਮੇਰੀਆਂ ਇੱਛਾਵਾਂ ਪੂਰਨ ਹੋ ਜਾਂਦੀਆਂ ਨੇ, ਪਰ ਇੱਛਾ ਫਿਰ ਉਹ ਰਹਿ ਜਾਂਦੀ ਹੈ ਜਿਹੜੀ ਗੁਰੂ ਨੂੰ ਚੰਗੀ ਲੱਗੇ। ਜੋ ਮੰਗ ਹੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਪਰ ਹਾਂ ਮੰਗਣ ਦੀ ਜਾਤ ਵੀ ਆ ਜਾਣੀ ਚਾਹੀਦੀ ਹੈ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਜੇ ਮੰਗਣਾ ਹੈ ਤੇ ਗੁਰੂ ਤੋਂ ਹਰੀ ਦਾ ਜਸ ਮੰਗ, ਮੰਗੇ ਨਾ। ਬਹੁਤ ਘੱਟ ਲੋਕ ਗੁਰੂ ਤੋਂ ਜਸ ਮੰਗਣ ਆਉਂਦੇ ਨੇ, ਬਹੁਤੇ ਤੇ ਆਪਣਾ ਜਸ ਗਵਾਉਣ ਆਉਂਦੇ ਨੇ, ਬਹੁਤੇ ਆਪਣਾ ਜਸ ਗਵਾਉਣ ਆਉਂਦੇ ਨੇ। ਸਾਡੇ ਧਾਰਮਿਕ ਲੋਕਾਂ ਨੂੰ ਵੀ ਬਹੁਤੀ ਵਾਰ ਆਪਣਾ ਜਸ ਗਵਾਉਣ ਦਾ ਚਸਕਾ ਪੈ ਗਿਆ, ਇੰਨਾ ਜਸ ਗਵਾਇਆ ਗੁਰੂ ਵਿੱਚੋਂ ਅਲੋਪ ਹੀ ਹੋ ਗਿਆ, ਆਪਣਾ ਹੀ ਜਸ ਗਵਾਉਣ 'ਤੇ ਜ਼ੋਰ ਦੇ ਦਿੱਤਾ, ਗੁਰੂ ਅਲੋਪ ਹੀ ਕਰ ਦਿੱਤਾ ਵਿੱਚੋਂ। ਜਸ ਤੇ ਗੁਰੂ ਦਾ ਗਾਉਣਾ ਸੀ, ਬਾਣੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਲਿਖਿਆ ਮਾਲਕ ਜੀ ਨੇ, ਹਰ ਜਸ ਰੇ ਮਨ ਗਾਏ ਲੈ, ਜੋ ਸੰਗੀ ਹੈ ਤੇਰੋ, ਅਵਸਰ ਵੀ ਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਆਖੇ ਲੱਗ ਜਾ ਭਾਈ, ਵੇਲਾ ਲੰਘਦਾ ਜਾਂਦਾ, ਚੇਤਨਾ ਹੈ ਤੋ ਚੇਤ ਲੈ,
ਨਿਸ ਦਿਨ ਮੈਂ ਪ੍ਰਾਣੀ ਛਿਨ ਛਿਨ ਔਦ ਬਿਹਾਤ ਹੈ ਫੂਟੇ ਕੱਟ ਦਿਓ ਪਾਨੀ ਚੇਤੇ ਕਰਨਾ ਤੇ ਉਹਨੂੰ ਚੇਤੇ ਕਰ ਜਾਗ ਲੇ ਹੋ ਰੇ ਮਨਾ ਜਾਗ ਲੇ ਹੋ ਕਹਾਂ ਗਾਫਲ ਸੋਇਆ ਜਾਗ ਬੰਦਿਆ ਹੁਣ ਬੰਦਾ ਕਹੇਗਾ ਮਹਾਰਾਜ ਮੈਂ ਤੇ ਜਾਗ ਰਿਹਾ ਮੈਂ ਸੁੱਤਾ ਥੋੜੀ ਆ ਕੀ ਇਹ ਗੁਰੂ ਸਾਹਿਬ ਜੀ ਸੁੱਤੇ ਹੋਏ ਕਿਸੇ ਵਿਅਕਤੀ ਨੂੰ ਕਹਿ ਰਹੇ ਕਹਿੰਦੇ ਨਹੀਂ ਜਿਹੜਾ ਸਰੀਰ ਕਰਕੇ ਜਾਗਦਾ ਫਿਰਦਾ ਹੈ ਪਰ ਬੁਰਾਈਆਂ ਵਿੱਚ ਸੁੱਤਾ ਹੋਇਆ ਹੈ ਬੁਰਾਈਆਂ ਵਿੱਚ ਸੁੱਤਾ ਹੋਇਆ ਹੈ ਦਾਤੀ ਸਾਹਿਬ ਸੰਧੀਆਂ ਕਿਆ ਚੱਲੇ ਤਿਸ ਨਾਲ ਇੱਕ ਜਾਗਣ ਦੇ ਨਾਲ ਹਨ ਇੱਕ ਨਾ ਸੁੱਤਿਆਂ ਦੇ ਉਠਾਲ ਰੱਬ ਜੀ ਇਹ ਕੀ ਕੀਤਾ ਸੁੱਤਿਆਂ ਨੂੰ ਉਠਾਲ ਕੇ ਹਰੀ ਦਾ ਜਸ ਉਹਨਾਂ ਦੀ ਝੋਲੀ ਵਿੱਚ ਪਾ ਦਿੱਤਾ ਜਿਨ੍ਹਾਂ ਨੂੰ ਮੰਗਲ ਗਾਉਣ ਦੀ ਜਾਚ ਆ ਗਈ ਖੁਸ਼ੀ ਦੇ ਗੀਤ ਗਾਉਣ ਦੀ ਜਾਚ ਆ ਗਈ ਜਿਨ੍ਹਾਂ ਨੇ ਹਰ ਵੇਲੇ ਆਪਣੀ ਰਸਨਾ ਤੇ ਇਹ ਬਾਣੀ ਦੇ ਬੋਲ ਗਾਉਣ ਦਾ ਸੁਭਾਅ ਪਾਲ ਲਿਆ ਔਰ ਉਹਨਾਂ ਨੇ ਉਠਤ ਬੈਠਤ ਸੋਵਤ ਧਿਆਈ ਹੈ ਮਾਰਗ ਚਲਤ ਹਰੇ ਹਰ ਗਾਈ ਹੈ ਔਰ ਉਹਨਾਂ ਨੇ ਬਣਾ ਲਈ ਆਪਣੀ ਜ਼ਿੰਦਗੀ ਦੀ ਖੁਰਾਕ ਉਹਨਾਂ ਨੇ ਹਰ ਵੇਲੇ ਆਪਣੀ ਜ਼ੁਬਾਨ ਤੋਂ ਇਹ ਬੋਲ ਕਹਿਣੇ ਸ਼ੁਰੂ ਕਰ ਦਿੱਤੇ ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਅਕੋਰਡਿੰਗ ਮਹਾਰਾਜ ਜ਼ੁਬਾਨ ਦਿੱਤੀ ਹੈ ਗਾਈਏ ਤੇਰੇ ਜਸ ਜਿੱਦਣ ਤੇਰੇ ਜਸ ਗਾਉਣ ਤੋਂ ਇਲਾਵਾ ਕਿਤੇ ਬੰਦਿਆਂ ਦੇ ਜਸ ਗਾਉਣ ਦੀ ਬਾਤ ਆਵੇ ਇਹ ਜ਼ੁਬਾਨ ਬੋਲਣੋਂ ਬੰਦ ਹੋ ਜਾਏ ਮੈਨੂੰ ਦੁੱਖ ਉਦੋਂ ਹੁੰਦਾ ਜਦੋਂ ਕਈ ਵਾਰ ਸਾਡੇ ਪ੍ਰਚਾਰਕ ਅਖਵਾਉਣ ਵਾਲੇ ਵੀ ਸੰਗਤ ਦੇ ਮੁਤਾਬਕ ਆਪਣੇ ਆਪ ਨੂੰ ਢਾਲ ਲੈਂਦੇ ਨੇ ਗੁਰੂ ਮੁਤਾਬਕ ਸੰਗਤ ਨੂੰ ਅਤੇ ਆਪਣੇ ਆਪ ਨੂੰ ਨਹੀਂ ਢਾਲਦੇ ਦੁੱਖ ਉਦੋਂ ਹੁੰਦਾ ਪ੍ਰਚਾਰਕ ਅਖਵਾਉਣ ਵਾਲੇ ਵੀ ਤਾਂ ਜਵਾਬ ਪਤਾ ਕੀ ਦਿੰਦੇ ਨੇ ਵੇਖੋ ਜੀ ਪਤਾ ਕੀ ਹੈ ਸਮਾਜ ਅਜੇ ਸੁਚੇਤ ਨਹੀਂ ਹੈ ਕੌਣ ਸੁਚੇਤ ਕਰੇਗਾ ਕਿਹਦੀ ਜ਼ਿੰਮੇਵਾਰੀ ਹੈ ਜਿੱਦਣ ਤੁਹਾਡੇ ਬਾਪੂ ਜੀ ਧੰਨ ਗੁਰੂ ਨਾਨਕ ਸਾਹਿਬ ਜੀ ਜਿੱਦਣ ਮੇਰਾ ਪਿਤਾ ਨਾਨਕ ਹਰਿਦੁਆਰ ਦੀ ਧਰਤੀ ਤੇ ਗਏ ਹੋਣਗੇ ਨਾ ਉਦੋਂ ਉੱਥੋਂ ਦੇ ਵੀਰ ਸਾਰੇ ਸੁਚੇਤ ਨਹੀਂ ਸਨ ਪਰ ਉਹਨਾਂ ਨੇ ਕਲਾ ਇੱਕ ਬਣਾਈ ਆਪਣਾ ਢੰਗ ਅਪਣਾਇਆ ਉਹ ਸੂਰਜ ਨੂੰ ਪਾਣੀ ਦੇ ਰਹੇ ਬਾਪੂ ਨੇ ਦੂਜੇ ਬੰਨੇ ਦੇਣਾ ਸ਼ੁਰੂ ਕਰ ਦਿੱਤਾ ਪੁੱਛੇ ਆਣ ਕੇ ਬਾਬਾ ਇਹ ਕੀ ਕਰਦਾ ਹੈ ਕਹਿੰਦੇ ਪਿੰਡ ਕਣਕ ਬੀਜ ਕੇ ਆਇਆ ਸੁੱਕ ਰਹੀ ਹੈ ਬ੍ਰਾਹਮਣ ਵੀਰ ਕਹਿੰਦੇ ਬਾਬਾ ਆ ਵੇਖ ਪਾਣੀ ਤੇ ਵਾਪਸ ਨਦੀ ਵਿੱਚ ਆ ਰਿਹਾ ਤੇਰੀ ਕਣਕ ਤੱਕ ਥੋੜ੍ਹੀ ਪਹੁੰਚ ਰਿਹਾ ਮੇਰੇ ਮਾਲਕ ਜੀ ਨੇ ਕਿਹਾ ਵੀ ਤੁਸੀਂ ਪਾਣੀ ਕਿਹਨੂੰ ਦੇ ਰਹੇ ਹੋ ਕਹਿੰਦੇ ਸਾਡੇ ਬਜ਼ੁਰਗ ਚੜ੍ਹਾਈ ਕਰ ਗਏ ਨੇ ਆਪਸੇ ਬਜ਼ੁਰਗਾਂ ਨੂੰ ਪਹੁੰਚਾ ਰਹੇ ਆ ਸੂਰਜ ਡਿਸਟ੍ਰੀਬਿਊਟਰ ਹੈ ਅਸੀਂ ਸੂਰਜ ਨੂੰ ਪਾਣੀ ਦਿੰਦੇ ਹਾਂ ਅਤੇ ਸੂਰਜ ਬਜ਼ੁਰਗਾਂ ਤੱਕ ਪਹੁੰਚਾਉਂਦਾ ਅਤੇ ਮਾਲਕ ਜੀ ਮੁਸਕਰਾ ਕੇ ਕਹਿੰਦੇ ਉਹ ਭਲੇ ਉਹ ਮੇਰਾ ਪਾਣੀ ਤਾਂ ਵਾਪਸ ਨਦੀ 'ਚ ਆਉਂਦਾ ਦਿਖ ਰਿਹਾ ਹੈ ਤੁਹਾਨੂੰ ਆਪਣਾ ਪਾਣੀ ਵਾਪਸ ਨਦੀ 'ਚ ਆਉਂਦਾ ਦਿਖਦਾ ਨਹੀਂ ਹੱਥ ਜੋੜ ਦਿੱਤੇ ਉਹਨਾਂ ਨੇ ਬਾਬਾ ਨਹੀਂ ਸਮਝਾਇਆ ਕਿਸੇ ਨੇ ਮੈਂ ਕਹਿੰਦਾ ਕਿੰਨੇ ਚੰਗੇ ਹੋਣਗੇ ਉਹ ਬ੍ਰਾਹਮਣ ਵੀਰ ਜਿਨ੍ਹਾਂ ਨੇ ਹੱਥ ਜੋੜ ਕੇ ਗੱਲ ਗੁਰੂ ਦੀ ਪ੍ਰਵਾਨ ਕਰ ਲਈ ਹੋਣੀ ਹੈ ਅੱਜ ਸਿੱਖ ਅਖਵਾਉਣ ਵਾਲੇ ਵੀ ਕਈ ਵਾਰ ਗੁਰੂ ਦੀ ਗੱਲ ਨੂੰ ਮੰਨਣ ਲਈ ਰਾਜ਼ੀ ਨਹੀਂ ਹੁੰਦੇ ਤਿਆਰ ਨਹੀਂ ਹੁੰਦੇ ਕਾਰਜ਼ ਤਾਂ ਹੀ ਅਧੂਰੇ ਰਹਿ ਗਏ ਭਾਗਾਂ ਵਾਲਿਓ ਰੰਗ ਰਤੇ ਆਪਣੇ ਸਵਾਮੀ ਸੇਤੀ ਆਪਣੇ ਸਵਾਮੀ ਦੇ ਰੰਗ ਵਿੱਚ ਰਤੇ ਹੋਏ ਪ੍ਰਭੂ ਦੇ ਗੁਣ ਗਾਉਂਦੇ ਹਨ ਮਰੇ ਨਾ ਆਵੇ ਜਾਈ ਰਾਮ ਹੁਣ ਉਹਦੇ ਗੁਣ ਗਾਉਂਦੇ ਨੇ ਜਿਹੜਾ ਆਪ ਜੰਮਦਾ ਤੇ ਮਰਦਾ ਨਹੀਂ ਹੈ ਜਿਹਦੀ ਨਾ ਮੌਤ ਹੁੰਦੀ ਹੈ ਤੇ ਨਾ ਜਨਮ ਹੋਇਆ ਹੈ ਸਾਹਿਬ ਮੇਰਾ ਸਦਾ ਸਦਾ ਮਹਾਰਾਜ ਕਦੋਂ ਸਮਝ ਆਏਗਾ ਦਿਸੈ ਸ਼ਬਦ ਕਮਾਏ ਦਿਸੇਗਾ ਨਜ਼ਰ ਆਏਗਾ ਜਦੋਂ ਸ਼ਬਦ ਦੀ ਕਮਾਈ ਪਾਓ ਸ਼ਬਦ ਨੂੰ ਸਮਝਣਾ ਸ਼ੁਰੂ ਕਰ ਦਿਓਗੇ ਕਮਾਈ ਦਾ ਅਰਥ ਰੈਪੀਟੇਸ਼ਨ ਨਹੀਂ ਹੈ ਕਮਾਈ ਦਾ ਅਰਥ ਸਮਝਣਾ ਹੈ ਜਿੱਦਣ ਅਸੀਂ ਸ਼ਬਦ ਨੂੰ ਸਮਝਣਾ ਸ਼ੁਰੂ ਕਰ ਦੇਵਾਂਗੇ ਜਿੱਦਣ ਅਸੀਂ ਉਹਨੂੰ ਕਮਾਉਣਾ ਸ਼ੁਰੂ ਕਰ ਦੇਵਾਂਗੇ ਜ਼ਿੰਦਗੀ ਦੇ ਅੰਦਰ ਉਹ ਅਵਿਨਾਸ਼ੀ ਪੁਰਖ ਸਾਡੀ ਜ਼ਿੰਦਗੀ ਦੀ ਖੁਰਾਕ ਬਣ ਜਾਏਗਾ ਅਵਿਨਾਸ਼ੀ ਪਾਇਆ ਨਾਮ ਤੇ ਆਇਆ ਅਵਿਨਾਸ਼ੀ ਪਾ ਲਿਆ ਆ ਜਿਹੜਾ ਕਦੀ ਜੰਮਦਾ ਤੇ ਮਰਦਾ ਨਹੀਂ ਹੈ ਹੁਣ ਅਸੀਂ ਵੀ ਜੰਮਣਾ ਮਰਨਾ ਨਹੀਂ ਅੱਜ ਤੋਂ ਬਾਅਦ ਕਿਹੜਾ ਜੰਮਣਾ ਮਰਨਾ ਕਿਹੜਾ ਜੰਮਣਾ ਮਰਨਾ ਲੋਭੀ ਜੇਰਾ ਥਿਰ ਨਾ ਰਹਤ ਹੈ ਜਿਹੜਾ ਲੋਭੀ ਜੇਰਾ ਥਿਰ ਨਹੀਂ ਸੀ ਰਹਿੰਦਾ ਗੁਰੂ ਕੋਲ ਬੈਠਾ ਤੇ ਗੁਰੂ ਦਾ ਹੋ ਗਿਆ ਗੁਰੂ ਤੋਂ ਬਾਹਰ ਗਿਆ ਤੇ ਆਪਣੀ ਮਰਜ਼ੀ ਦਾ ਹੋ ਗਿਆ ਇਹ ਜੰਮਣਾ ਮਰਨਾ ਹੁਣ ਮਾਲਕ ਜੀ ਮੈਂ ਮੁਕਾ ਦੇਣਾ ਹੈ ਆਪਣੀ ਜ਼ਿੰਦਗੀ ਦੇ ਅੰਦਰੋਂ ਕਿਉਂਕਿ ਮੈਨੂੰ ਮਿਲ ਗਿਆ ਹੈ ਜੀਵਨ ਹਾਰ ਜੀ ਨੇ ਜੀਣ ਦਾ ਢੰਗ ਦੱਸ ਦਿੱਤਾ ਹੈ ਅਵਿਨਾਸ਼ੀ ਪਾਇਆ ਨਾਮ ਤੇ ਆਇਆ
सगल मनोरथ पाए, हुण मेरे सारे मनोरथ पूरे हो गए ने। मनोरथ इहो सन ना, अखां आखे नहीं सी लगदियां, जुबान आखे नहीं सी लगदी, पैर आखे नहीं सी लगदे, हुण लगण लग पए ने। हुण इंद्री का बल थाका, हुण उह बल थक गया है, हुण जो गुरु कहिंदा है उहदे मुताबक चलण दी जाच आ गई। कहिंदे शांत सहज आनंद कन्हेरे, शांति आ गई है हुण अंदर। अमृत वाणी हर हर तेरी, सुन सुन होवे परम गत मेरी, जलन बुझी शीतल होए मनुआ, सतगुर का दर्शन पाए जियो। मैं जदों दी बाणी नू गाउणा शुरू कीता है, मालक जी कहिंदे मेरे अंदरों साड़ा मुक गया है, ईरखा मुक गई है। मुकी है? नहीं नहीं, साड़ा नहीं मुकया। अजे साड़ा मुकया होंदा ते गवांडियां नाल कलेश कादे तो होंदा, रोज दिहाड़ी होंदा है ना, रोज दिहाड़ी। नौ जदों पेक्यों जाके आउंदी है ते आउण सार ही सस पहला वेखदी है भी की लै के आई पेक्यों। जे ते मर्जी दा आ गया ते मथे ते खेड़ा आ जाएगा, नहीं ते साड़ा पै जाएगा। हुण हैरानगी हो गई ना, साड़ा और कदी नहीं पढ़िया होएगा कि वाह के जलन बुझी शीतल होए मनुआ, सतगुर का दर्शन पाए जियो। गुरु का दर्शन करके मन शांत हो गया है। आनंद कनेरे कनेरे आन, बहुते आनंद मेरी जिंदगी का हिस्सा बन गए हैं जदों का मैं गुरु जस नूं गाउणा शुरू किया है। गरीब निवास सच्चे पातशाह जी, गुर चरणी मन लाए, और ये शांति आई है गुरु चरणा विच मन लाया। शरीर बड़े चिर दा गुरुद्वारे लैके आउंदा सी, जदों मन लगा उदों शांति मिल गई। पूर रहिया काट काट अविनाशी, हुण सारे हिरदयां विच वसिया होया परमात्मा मेरी समझ विच आ गया है, मैनूं पता लग गया है। थान थनंतर साई, थान थनंतर धरती आकाश जल थल महियल पूरिया, स्वामी सिरजन हार अनक पात होए पसरिया, नानक एकंक एकंकार। सबे घट राम बोले, हुण सारे हिरदयां च बोलण वाला रब समझ विच आ गया है। काश मेरी कौम नूं हर हिरदे च वसण वाला रब चेते आ जाए, मन मर्जी दे कलेश खत्म हो जाण, गुरु दा दस्या होया सुनेहा ध्यान विच आ जाए। सतगुरु जी कहिंदे फिर ये गल कहनी बनती है कि कारज सगले पूरे हो जाएंगे, गुरु बख्शिश करे असी अपने कारज पूरे कर सकीए, गुरु आसे मुताबक जिंदगी नूं टाल सकीए। विचारा करदियां होईयां बेअंत भुल्लां छोटे वीर दियां समझ के माफ कर देनियां, लवज चंगे लगे हुण मेरे नहीं सतगुरां दी बाणी दे समझ के हिरदे च वसा लैने। आप समूह संगतां दा, दिल्ली सिख गुरद्वारा प्रबंधक कमेटी दा, सेवादारां दा ते बहुत बहुत धन्नवाद। कोटानकोट शुकर साहब श्री गुरु ग्रंथ साहब पातशाह जी की बाणी का, जिन्होंने सौ बनाया है, दो दिन की हाजिरी आप जी के चरणों भर सके हाँ। अरदास करो मालिक के चरणों के अंदर, असी सारे गुरु के दसे उपदेश मुताबक जिंदगी जी सकीए। फिर एक बार मालिक जी का कोटानकोट शुकर करते हैं। फतेह बुलाओ, आखो जी वाहेगुरु जी का खालसा, वाहेगुरु जी की फतेह।